हेलो दोस्तों, यह है मेरा वीडियो द हेल्प डेस्क। दोस्तों हुंदे चैप्टर दे विच आपां गल करांगे जिहड़ियां ईटीटी बेस ते पोस्टां आईयां होईयां ने पंजाब दे विच, ईटीटी अध्यापकां दीआं पोस्टां आईयां होईयां ने इहनां दे बारे। दोस्तों इहनां दी जिहड़ी टोटल पोस्टां ने उह हैगीआं ने 5994 पोस्टां। हालांकि दोस्तों देखो जिहड़ियां पोस्टां ने इहदी इनफॉर्मेशन ऑलमोस्ट सारिआं नूं पहुँच ही चुकी है, सारिआं नूं पता लग ही चुक्या कि पोस्टां आईयां होईयां ने, पर जिहड़े कैंडीडेट हजे कई कैंडीडेट ऐसे ने जिन्हों इस बारे नहीं पता, तो दोस्तों उन्होंने भी दस दिता जाता कि यह जो पोस्टा ने इन्हें जोड़िया हदायत ने वो की है। ठीक है, क्योंकि साढ़े को बहुत सारे कैंडीडेट आए हैं, क्योंकि दोस्तों साडा खुद का ऑफिस है, साडा खुद का इंटरनेट कैफे है, तो करके देखो साढ़े को हर तरह का कस्टमर आता। दोस्तों जो साढ़े को कस्टमर आता तो सूँ भी पता लगता कि हाँ कि कस्टमर मतलब कि उलझा होया, कि कस्टमर थोड़ा जा हजे उन्होंने नॉलेज नहीं है, तो दोस्तों असी उस हिसाब नाल वीडियोज़ भी तैयार करते हैं। ठीक है, ऑफिस जो खुलिया हुआ वो असी सिर्फ एक्सपीरियंस लिए खोलिया हुआ कि सूँ थोड़ा जहा एक्सपीरियंस आए। दोस्तों एक्सपीरियंस का मतलब जो साढ़े को कस्टमर आएगा दोस्तों सूँ ता ही पता लगेगा ना कि हाँ मतलब कि कैंडीडेट्स को किस तरह की प्रॉब्लम आ रही है। मान लो असी एक वीडियो बनाती, वीडियो बना के अपलोड करती, बट सूँ यही नहीं पता कि कस्टमर किस तरह की प्रॉब्लम आ रही है, तो करके असी जो ऑफिस है ऑफिस असी खोलते हैं, ऑफिस असी इस करके खोलते हैं ताकि सूँ पता लगे कि कस्टमर किस तरह की प्रॉब्लम आ रही है। तो देखो बहुत सारे कैंडिडेट ने जिहड़े साडे कोल आए ने जिहड़े कहिंदे ने कि सर असी पीएस टेट कीता होया, असी नैट क्लीयर कीता होया, असी सी टेट क्लीयर कीता होया, तो दोस्तों इस वीडियो दे विच मैं तुहाडे जिहड़े मन दे डाउट नूं सारे क्लीयर कर दांगा। दोस्तों सब तो पहला देखो जिहड़ियां इह पोस्टां ने दोस्तों तुसीं 10 नवंबर तक भर सकदे हो। ठीक है, इत्थे देखो लिखिया होया 10/11/2022 तक तुसीं इह पोस्टां भर सकदे हो। 14 तरीक नूं यह पोस्टा ऑनलाइन होनिया सी, बट यह पोस्टा थोड़ी जिहा लेट अपलोड होईयां ने, इस करके यह वीडियो अज बनाई जा रही है। तो दोस्तों कैटेगरी वाइज यदि वंड दिती हुई है, ये मैं तुहानूं दस दांगा ये तुसीं कित्थों कढ़नी है, मैं तुहानूं इहदे बारे पूरी जानकारी देवांगा। कोई भी तुहाडे मन दा डाउट है दोस्तों तुसीं क्लीयर कर लेना। तो देखो दोस्तों इस दे विच देखो इन्होंने लिखा होया कि जेकर तुसीं ग्रैजुएट हो, ठीक है, क्वालिफिकेशन के हिसाब नाल देखिए जेकर तुसीं ग्रैजुएट हो तो ग्रैजुएट तो बाद दोस्तों तुहाडे कोले 2 साल का ईटीटी का जिहड़ा डिप्लोमा हुंदा वो होना जरूरी है। ठीक है, उहदे नाल दोस्तों जेकर तुहाडे कोल ग्रैजुएशन नहीं हैगी तो दोस्तों तुहाडे कोल प्लस टू है, तुसीं प्लस टू बाद ईटीटी कीती हुई है, तां वी तुसीं इह पोस्ट अपलाई कर सकदे हो, इहदा कोई खास चक्कर नहीं हैगा। ठीक है, जेकर तुहाडे कोल ईटीटी नहीं हैगी तां विच्चों जे सरकार ने अज तों 4-5 साल पहलां एक कोर्स स्टार्ट कीता सी डीएलईडी, दोस्तों यह कोर्स सरकार ने तैयार कीता सी। जेकर तुहाडे कोल ईटीटी नहीं हैगी तां तुहाडे कोल डीएलईडी वगैरह का जो डिप्लोमा वह होना चाहिए। ठीक है, तो तुहाडे कोले देखो इत्थे लिखा होया शुड हैव पास्ड PTET 1। ठीक है, इन्होंने देखो इत्थे लिखा होया PS TET 1, मतलब कि जिहड़ा पहला पेपर है वह तुसीं कंप्लीट किया होना चाहिए, जिहड़ा दूसरा पेपर है वह कंप्लीट नहीं किया होना चाहिए। हालांकि दोस्तों हर बार जिन्नी बार भी यह पोस्टा आईया ने तो उन्होंने इन्होंने की करते होंगे थे, पहले तो PS TET 1 मंग लेंगे सी, हफ्ते बाद दो हफ्ते बाद एक ही करते होंगे, बाद एक नवी जो है इंस्ट्रक्शन अपलोड कर देते होंगे जिद लिख देते होंगे कि जेडे PS TET 2 वाले ने वह भी ये पोस्टा भर सकते हैं। ठीक है, इस हिसाब न हर इस तो पहला जिन्हें भी मतलब पोस्टा आईया ने तो हर बार यह जो इंस्ट्रक्शन ने वह दिखाई जा रही थी। हजे फिलहाल जोड़े कैंडीडेट ने वह उही कैंडीडेट भर सकते हैं जिन्हों के कोल PS TET 1 क्लीयर है। ठीक है, तो इस तो अलावा दोस्तों जिहड़ियां होर जानकारी ने आपां ओह वी गल करदे आं। आपां गल करदे आं हुण इहदे पेपर दी कि देखो जिहड़ा पेपर होएगा दोस्तों पेपर किस तरह का होएगा। पेपर देखो पेपरां दे विच तुहाडा 200 नंबरां दा जिहड़ा पेपर होएगा वह तुहानूं दित्ता होगा, मल्टीपल चॉइस क्वेश्चन होणगे। हर बार दोस्तों इसे तरह ही हुंदा है, अज तो यह होया सीगा घट्टो घट 6-7 साल पहला पेपर होया सी, उदों बाद दोस्तों मैनूं नहीं लगता कि यह कोई पेपर लिया गया। तो दोस्तों सब तो पहला तो देखो मैं तुम्हें दसदा बहुत सारे कैंडीडेट ने जिहड़े सानू ईटीटी दे बेस ते पोस्टा पुछदे हुंदे सी, तां दोस्तों उन्होंने दस दिता हुंदा कि ईटीटी दे बेस ते पोस्टा आ चुकिया ने, उन्हां दा जिहड़ा इंतजार वो खत्म हो चुकिया। तो बाकी जिहड़ी इहदे विच उम्र हद है दोस्तों, उम्र हद 18 साल तो 37 साल तक होनी चाहीदी है। दोस्तों 18 साल तो 37 साल तक यह जिहड़ी उम्र है ये होनी चाहीदी है, पर दोस्तों अपने जिहड़े पंजाब दे ने पंजाब दे विच थोड़े जे रूल अड हुंदे ने SC BC दे लई, सेंटर का जिहड़ा डिपार्टमेंट हुंदा उहदे विच जे कोई कैंडीडेट BC है जां OBC है दोस्तों उन्होंने सिर्फ उम्र दे विच 3 साल की छूट हुंदी है, पर जिहड़ा अपना पंजाब दा स्टेट है पंजाब दे विच चाहे कोई SC है चाहे कोई ST है चाहे कोई OBC है उन्होंने उम्र दे विच 5 साल की छूट हुंदी है। इस करके दोस्तों जिहड़ा अपना ये जो 37 साल ने जेकर तुसीं OBC हो जां SC हो जां ST हो तां तुसीं 42 साल तक भी यह पोस्टा अप्लाई कर सकते हो, तो ये जिहड़े सरकार दे रूल ने इन्हां दे मुताबिक।
ਅਤੇ ਦੋਸਤੋ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਇਹਦੀ ਫੀਸ ਦੇ ਬਾਰੇ। ਠੀਕ ਹੈ ਦੋਸਤੋ, ਜਨਰਲ ਅਤੇ ਓ ਬੀ ਸੀ ਕੈਟੇਗਰੀ, ਹੁਣ ਬਹੁਤ ਜ਼ਿਆਦਾ ਕੈਂਡੀਡੇਟ ਨੇ ਜਿਹੜੇ ਕਹਿੰਦੇ ਨੇ ਸਰ ਹੋਰ ਕੈਟੇਗਰੀਆਂ ਦਾ ਕੀ ਮਤਲਬ, ਜਿਹੜੇ ਜਨਰਲ ਹੋ ਗਏ ਓ ਬੀ ਸੀ ਹੋ ਗਏ। ਦੋਸਤੋ ਜੇਕਰ ਤੁਸੀਂ ਸਾਬਕਾ ਫੌਜੀ ਹੋ ਨਾ ਤਾਂ ਵੀ ਤੁਹਾਨੂੰ ਦੇਖੋ ਜਿਹੜੀ ਰਿਜ਼ਰਵ ਕੈਟੇਗਰੀ ਹੈ, ਠੀਕ ਹੈ, ਮਤਲਬ ਕਿ ਜਿਹੜੀ ਐੱਸ ਸੀ ਹੈ ਜਾਂ ਐੱਸ ਟੀ ਹੈ ਉਹਨਾਂ ਨੂੰ ਤਾਂ ਦੇਖੋ 500 ਫੀਸ ਪਏਗੀ। ਠੀਕ ਹੈ, ਚਾਹੇ ਤੁਸੀਂ ਐੱਸ ਸੀ ਐੱਸ ਟੀ ਸਿੰਪਲ ਹੋ, ਮਤਲਬ ਕਿ ਵੈਸੇ ਤੁਸੀਂ ਐੱਸ ਸੀ ਐੱਸ ਟੀ ਕੈਂਡੀਡੇਟ ਹੋ, ਚਾਹੇ ਤੁਸੀਂ ਸਾਬਕਾ ਫੌਜੀ ਹੋ ਮਤਲਬ ਕਿ ਐਕਸ ਸਰਵਿਸ ਮੈਨ ਹੋ, ਤਾਂ ਵੀ ਤੁਹਾਨੂੰ 500 ਰੁਪਏ ਫੀਸ ਪਏਗੀ। ਜਨਰਲ ਅਤੇ ਓ ਬੀ ਸੀ, ਜਨਰਲ ਅਤੇ ਓ ਬੀ ਸੀ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਜਿਹੜੀ ਫੀਸ ਪਏਗੀ ਉਹ 1000 ਰੁਪਏ ਪਏਗੀ। ਠੀਕ ਹੈ, ਚਾਹੇ ਉਹ ਸਾਬਕਾ ਫੌਜੀ ਨੇ, ਚਾਹੇ ਉਹ ਜਨਰਲ ਜਾਂ ਓ ਬੀ ਸੀ ਕੈਂਡੀਡੇਟ ਸਿੰਪਲ ਨੇ, ਉਹਨਾਂ ਨੂੰ 1000 ਰੁਪਏ ਫੀਸ ਪੈਣੀ ਹੀ ਪੈਣੀ ਆ। ਅਤੇ ਦੋਸਤੋ ਇੱਕ ਗੱਲ ਹੋਰ ਦੇਖੋ, ਮੰਨ ਲਓ ਤੁਸੀਂ ਕਈ ਵਾਰੀ ਫੀਸ ਭਰਤੀ, ਠੀਕ ਹੈ, ਫੀਸ ਭਰਨ ਤੋਂ ਬਾਅਦ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇਹਦੇ ਲਈ ਐਲੀਜੀਬਲ ਨਹੀਂ ਹੈਗੇ, ਤਾਂ ਤੁਸੀਂ ਇੱਕ ਵਾਰੀ ਜਿਹੜੀ ਫੀਸ ਭਰਤੀ ਉਹ ਫੀਸ ਵਾਪਸ ਨਹੀਂ ਹੋਏਗੀ। ਡਿਪਾਰਟਮੈਂਟ ਨੇ ਲਿਖਿਆ ਹੋਇਆ ਨੋਨ ਰਿਫੰਡੇਬਲ ਫੀਸ ਹੈ, ਫੀਸ ਰਿਫੰਡੇਬਲ ਨਹੀਂ ਹੋਏਗੀ। ਅਤੇ ਤਾਂ ਕਰਕੇ ਦੇਖੋ ਜਿਹੜੀ ਤੁਸੀਂ ਜਦੋਂ ਤੁਸੀਂ ਫਾਰਮ ਵਗੈਰਾ ਭਰਨਾ ਉਹ ਤੁਸੀਂ ਆਪਣਾ ਸਾਰਾ ਅਪਲੋਡ ਵਗੈਰਾ ਕਰਨਾ ਜੋ ਵੀ ਡਾਕੂਮੈਂਟ। ਹਾਂ ਦੋਸਤੋ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਤੁਹਾਡੇ ਕੋਲ ਵੈਲਿਡ ਡਾਕੂਮੈਂਟ ਹੋਣੇ ਚਾਹੀਦੇ ਨੇ। ਠੀਕ ਹੈ, ਵੈਲਿਡ ਡਾਕੂਮੈਂਟ ਦਾ ਮਤਲਬ ਤੁਹਾਡੇ ਕੋਲ ਤੁਹਾਡਾ ਜਿਹੜਾ ਟੈਟ ਦਾ ਜਿਹੜਾ ਕਿ ਤੁਹਾਡਾ ਟੈਟ ਦਾ ਸਰਟੀਫਿਕੇਟ ਆ ਉਹ ਵੀ ਹੋਣਾ ਚਾਹੀਦਾ। ਬਹੁਤ ਸਾਰੇ ਕੈਂਡੀਡੇਟ ਜਿਹੜੇ ਰਿਜ਼ਲਟ ਚੱਕੀ ਫਿਰਦੇ ਨੇ ਅਤੇ ਉਹ ਕਹਿੰਦੇ ਨੇ ਕਿ ਸਰ ਅਸੀਂ ਹਜੇ ਜਿਹੜਾ ਸਰਟੀਫਿਕੇਟ ਆ ਉਹ ਹਜੇ ਲਿਆਂਦਾ ਨਹੀਂ ਹੈਗਾ, ਅਸੀਂ ਮੰਗਵਾਇਆ ਨਹੀਂ ਹੈਗਾ, ਸਾਨੂੰ ਆਇਆ ਨਹੀਂ ਹੈਗਾ। ਤਾਂ ਦੋਸਤੋ ਦੇਖੋ ਤੁਹਾਡੇ ਡਿਸਟ੍ਰਿਕਟ ਆਫੀਸਰ ਦੇ ਮਤਲਬ ਕਿ ਤੁਹਾਡੇ ਡਿਸਟ੍ਰਿਕਟ ਦੇ ਵਿੱਚੋਂ DEO ਜਿਹੜਾ ਆਫਿਸ ਹੁੰਦਾ ਦੋਸਤੋ, ਉੱਥੇ ਇਹਨਾਂ ਦੇ ਜਿਹੜੇ ਸਰਟੀਫਿਕੇਟ ਨੇ ਉਹ ਆ ਜਾਂਦੇ ਨੇ, ਤੁਹਾਨੂੰ ਉੱਥੋਂ ਲਿਆਉਣੇ ਪੈਣਗੇ। ਅਤੇ ਬਾਕੀ ਜਿਹੜੇ SC BC ਕੈਂਡੀਡੇਟ ਨੇ ਉਹਨਾਂ ਨੂੰ ਉਹਨਾਂ ਦੇ ਕੋਲ ਜਾਤੀ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਅਤੇ ਜਿਹੜੇ ਸਾਬਕਾ ਫੌਜੀ ਨੇ ਉਹਨਾਂ ਦੇ ਕੋਲ ਵੀ ਆਪਣਾ ਜੋ ਵੀ ਡਿਸਚਾਰਜ ਬੁੱਕ ਵਗੈਰਾ ਹੁੰਦੀ ਆ ਉਹ ਹੋਣੀ ਜ਼ਰੂਰੀ ਹੈ, ਫਿਰ ਹੀ ਤੁਸੀਂ ਇਹ ਪੋਸਟਾਂ ਅਪਲਾਈ ਕਰ ਸਕਦੇ ਹੋ। ਅਦਰਵਾਈਜ਼ ਦੇਖੋ ਤੁਸੀਂ ਇਹ ਪੋਸਟ ਅਪਲਾਈ ਕਰ ਦੋਗੇ ਤਾਂ ਬਾਅਦ ਵਿੱਚ ਤੁਹਾਨੂੰ ਇੰਟਰਵਿਊ ਵਗੈਰਾ 'ਤੇ ਕੱਢ ਵੀ ਸਕਦੇ ਨੇ ਉਹ। ਤਾਂ ਕਰਕੇ ਆਪਣੇ ਜਿੰਨੇ ਵੀ ਡਾਕੂਮੈਂਟ ਨੇ ਦੋਸਤੋ ਸਾਰੇ ਦੇ ਸਾਰੇ ਤੁਸੀਂ ਕੰਪਲੀਟ ਕਰਕੇ ਹੀ ਫਿਰ ਤੁਸੀਂ ਇਹ ਫਾਰਮ ਵਗੈਰਾ ਅਪਲਾਈ ਕਰਨਾ। ਅਤੇ ਦੋਸਤੋ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਬਹੁਤ ਸਾਰੇ ਕੈਂਡੀਡੇਟ ਨੇ ਉਹ ਕੀ ਕਰਦੇ ਨੇ, ਆਪਣੀ ਜਿਹੜੀ ਸਾਵੀਂ ਫੋਟੋ ਆ ਨਾ, ਜਿਵੇਂ ਮਤਲਬ ਤਾਜ਼ੀ ਫੋਟੋ ਖਿੱਚ ਕੇ ਅਪਲੋਡ ਕਰਤੀ, ਤਾਂ ਦੋਸਤੋ ਜਿਹੜੀ ਤੁਸੀਂ ਤਾਜ਼ੀ ਫੋਟੋ ਖਿੱਚਦੇ ਹੋ ਹੈ, ਸਾਈਨ ਤਾਂ ਦੇਖੋ ਤੁਹਾਡੇ ਹੁੰਦੇ ਹੀ ਨੇ, ਜਿਹੜੀ ਤੁਸੀਂ ਤਾਜ਼ੀ ਫੋਟੋ ਖਿੱਚਦੇ ਹੋ ਉਹਦੀਆਂ ਤੁਸੀਂ 4 ਜਾਂ 5 ਫੋਟੋਆਂ ਵੈਸੇ ਵੀ ਚਾਹੇ ਤੁਸੀਂ ਕਿਸੇ ਸਟੂਡੀਓ ਤੋਂ ਕਢਵਾ ਲਓ, ਚਾਹੇ ਤੁਸੀਂ ਕਿਸੇ ਇੰਟਰਨੈਟ ਕੈਫੇ ਵਗੈਰਾ ਤੋਂ ਵੀ ਕਢਵਾ ਸਕਦੇ ਹੋ, ਉਹ ਕਢਵਾ ਕੇ ਜ਼ਰੂਰ ਆਪਣੇ ਕੋਲ ਰੱਖੋ। ਕਿਉਂਕਿ ਜਦੋਂ ਤੁਹਾਡਾ ਐਡਮਿਟ ਕਾਰਡ ਆਏਗਾ, ਜਦੋਂ ਤੁਹਾਡਾ ਰੋਲ ਨੰਬਰ ਆਏਗਾ, ਤਾਂ ਦੋਸਤੋ ਉਸਦੇ ਉੱਤੇ ਲਿਖਿਆ ਹੁੰਦਾ ਕਿ ਤੁਸੀਂ ਇੱਕ ਫੋਟੋ ਇਹਦੇ ਨਾਲ ਜ਼ਰੂਰ ਅਪਲੋਡ ਕਰੋ, ਮੌਕੇ 'ਤੇ ਫਿਰ ਤੁਹਾਡੇ ਕੋਲ ਫੋਟੋ ਨਹੀਂ ਹੁੰਦੀ। ਬਹੁਤ ਸਾਰੇ ਕੈਂਡੀਡੇਟ ਨੇ ਦੋਸਤੋ ਜਦੋਂ ਸਾਡੇ ਕੋਲ ਆਉਂਦੇ ਨੇ ਉਹਨਾਂ ਨੂੰ ਇਹ ਦਿੱਕਤ ਆਉਂਦੀ ਹੀ ਆਉਂਦੀ ਹੈ। ਅਤੇ ਦੋਸਤੋ ਦੇਖੋ ਇਹਨਾਂ ਨੇ ਇਹ ਵੀ ਲਿਖਿਆ ਹੋਇਆ ਕਿ ਜਿਹੜੇ ਉਮੀਦਵਾਰ ਘੱਟੋ ਘੱਟ ਜਿਨ੍ਹਾਂ ਨੇ 10ਵੀਂ ਦੇ ਵਿੱਚ ਪੰਜਾਬੀ ਪਾਸ ਕੀਤੀ ਹੋਈ ਆ ਉਹੀ ਕੈਂਡੀਡੇਟ ਇਹ ਪੋਸਟਾਂ ਅਪਲਾਈ ਕਰ ਸਕਦੇ ਨੇ, ਅਦਰਵਾਈਜ਼ ਹੋਰ ਕੋਈ ਕੈਂਡੀਡੇਟ ਇਹ ਪੋਸਟ ਅਪਲਾਈ ਨਹੀਂ ਕਰ ਸਕਦਾ। ਅਤੇ ਦੋਸਤੋ ਤੁਹਾਡੀ ਜਿਹੜੀ ਮੈਰਿਟ ਬਣੇਗੀ ਉਹ ਤੁਹਾਡੇ ਪੇਪਰਾਂ ਦੇ ਅਕੋਰਡਿੰਗ ਬਣੇਗੀ, ਪੇਪਰਾਂ ਤੋਂ ਮਤਲਬ ਕਿ ਇਹ ਖੁਦ ਦਾ ਇੱਕ ਟੈਸਟ ਲੈਣਗੇ ਉਹਦੇ ਅਕੋਰਡਿੰਗ ਇਹ ਬਣੇਗੀ ਤੁਹਾਡੀ ਮੈਰਿਟ। ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਪੋਸਟਾਂ ਜਿਹੜੀਆਂ ਇਹ ਲੱਭ ਕਿੱਥੋਂ ਸਕਦੇ ਹੋ। ਦੋਸਤੋ ਦੇਖੋ ਤੁਸੀਂ ਇੱਕ ਸਾਈਟ ਸਰਚ ਕਰ ਸਕਦੇ ਹੋ ਜਿਸਦਾ ਨਾਮ ਹੈ education recruitment board.com। ਦੋਸਤੋ ਇਹ ਜਿਹੜੀ ਵੈਬਸਾਈਟ ਹੈ ਸਰਕਾਰੀ ਵੈਬਸਾਈਟ ਹੈ, ਮਤਲਬ ਕਿ ਇਹਨਾਂ ਦੀ ਖੁਦ ਦੀ ਵੈਬਸਾਈਟ ਹੈ। ਚਲੋ ਆਪਾਂ ਗੂਗਲ ਦੇ ਵਿੱਚ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਜੇਕਰ ਤੁਹਾਨੂੰ ETT ਬੇਸ 'ਤੇ ਪੋਸਟਾਂ ਨਹੀਂ ਮਿਲ ਰਹੀਆਂ ਤਾਂ ਤੁਸੀਂ ਇਸ ਹਿਸਾਬ ਨਾਲ ਦੇਖ ਸਕਦੇ ਹੋ। ਅੱਜ ਦੇਖੋ ਗੂਗਲ ਦੇ ਵਿੱਚ ਲਿਖ ਦੇਣਾ education recruitment board.com। ਦੋਸਤੋ ਤੁਸੀਂ ਚਾਹੇ ਜਿਵੇਂ ਮਰਜ਼ੀ ਲਿਖ ਦਿਉ, ਇੱਥੇ ਤੁਹਾਨੂੰ ਪਹਿਲੀ ਸਾਈਟ ਨਜ਼ਰ ਆ ਜਾਏਗੀ, ਤੁਸੀਂ ਇਸਦੇ ਉੱਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇਹ ਦੇਖੋ ਦੋਸਤੋ ਜਿਹੜੀ ਲੇਟੈਸਟ ਜਿਹੜੀਆਂ ਮਤਲਬ ਕਿ ਨਿਊਜ਼ ਨੇ ਦੋਸਤੋ ਇਹਨਾਂ ਦੇ ਵਿੱਚ ਸਭ ਤੋਂ ਉੱਪਰ ਦੇਖੋਗੇ ਤਾਂ ਇੱਥੇ ਤੁਹਾਨੂੰ ਇੱਕ ਲਿੰਕ ਨਜ਼ਰ ਆ ਰਿਹਾ ਜਿਹਦੇ ਉੱਤੇ ਲਿਖਿਆ ਹੋਇਆ ਰਿਕਿਊਟਮੈਂਟ ਆਫ 5994 ETT ਟੀਚਰਸ 2022। ਦੋਸਤੋ ਤੁਸੀਂ ਇਸਦੇ ਉੱਤੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਜੇਕਰ ਤੁਸੀਂ ਇਹ ਪੋਸਟਾਂ ਭਰਨੀਆਂ ਨੇ ਤਾਂ ਦੋਸਤੋ ਤੁਸੀਂ ਇਹ ਆ ਦੇਖੋ ਇੱਥੇ ਰਜਿਸਟਰ ਨਾਉ ਹੈ, ਤੁਸੀਂ ਇਹਦੇ ਉੱਤੇ ਜਾ ਕੇ ਇਹ ਪੋਸਟ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਆਲਰੇਡੀ ਅਪਲਾਈ ਕਰਤਾ ਅਤੇ ਤੁਸੀਂ ਮਤਲਬ ਕਿ ਇਹਨੂੰ ਲੌਗਇਨ ਕਰਨਾ ਤਾਂ ਦੋਸਤੋ ਤੁਸੀਂ ਆਪਣਾ ਜੋ ਲੌਗਇਨ ਰਜਿਸਟ੍ਰੇਸ਼ਨ ਆਈਡੀ ਹੈ ਅਤੇ ਪਾਸਵਰਡ ਹੈ ਉਹ ਤੁਸੀਂ ਭਰ ਕੇ ਇੱਥੇ ਲੌਗਇਨ ਵੀ ਕਰ ਸਕਦੇ ਹੋ। ਦੋਸਤੋ ਇਹਦੀ ਜਿਹੜੀ ਇੰਸਟਰਕਸ਼ਨਾਂ ਨੇ ਆ ਦੇਖੋ ਇੱਧਰਲੇ ਪਾਸੇ ਤੁਹਾਨੂੰ ਦਿਖ ਜਾਣਗੀਆਂ, ਇੱਧਰਲੇ ਪਾਸੇ ਐਡਵਰਟਾਈਜਮੈਂਟ ਫੋਰ ਦਾ ਪੋਸਟ ਆਫ ਮਤਲਬ ਕਿ ਪੋਸਟਾਂ ਦਾ, ਦੋਸਤੋ ਤੁਸੀਂ ਇਸਦੇ ਉੱਤੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਇਸਦੀ ਜੋ PDF ਹੈ ਉਹ ਤੁਹਾਡੇ ਸਾਹਮਣੇ ਸ਼ੋ ਹੋ ਜਾਏਗੀ, ਤੁਸੀਂ ਇੱਥੋਂ ਦੇਖ ਸਕਦੇ ਹੋ, ਇਸਦੀ ਪੂਰੀ ਜਾਣਕਾਰੀ ਤੁਹਾਨੂੰ ਇੱਥੋਂ ਮਿਲ ਜਾਏਗੀ। ਕੋਈ ਉਲਝਣਬਾਜ਼ੀ ਨਹੀਂ ਹੈ, ਕੋਈ ਕਿਤੇ ਜਾਣ ਦੀ ਲੋੜ ਨਹੀਂ ਹੈ, ਤੁਸੀਂ ਆਪਣੇ ਮੋਬਾਈਲ 'ਤੇ ਵੀ ਦੇਖ ਸਕਦੇ ਹੋ, ਕੋਈ ਕਿਸੇ ਨੂੰ ਫੋਨ ਲਾ ਕੇ ਪੁੱਛਣ ਦੀ ਲੋੜ ਨਹੀਂ ਹੈ, ਕਿਉਂਕਿ ਤੁਸੀਂ ਕਿਸੇ ਨੂੰ ਫੋਨ ਲਾ ਕੇ ਪੁੱਛਦੇ ਤੁਹਾਨੂੰ ਅੱਧੀ ਅਧੂਰੀ ਜੀ ਜਾਣਕਾਰੀ ਦੇ ਦਿੰਦੇ ਨੇ। ਤਾਂ ਕਰਕੇ ਦੋਸਤੋ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਤੁਸੀਂ ਜੇ ਦੇਖਣੀ ਹੈ ਤਾਂ ਆਪਦੀ ਜਿਹੜੀ ਇੰਸਟਰਕਸ਼ਨ ਹੈ ਉਹ ਖੁਦ ਪੜ੍ਹੋ,
ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਇਹ ਪੋਸਟਾਂ ਦੇ ਲਈ ਐਲੀਜੀਬਲ ਹੋ ਫਿਰ ਹੀ ਤੁਸੀਂ ਇਹ ਪੋਸਟ ਅਪਲਾਈ ਕਰੋ ਅਦਰਵਾਈਜ਼ ਤੁਹਾਨੂੰ ਪੈਸੇ ਖਰਾਬ ਕਰਨ ਦੀ ਲੋੜ ਨਹੀਂ ਹੈ ਤਾਂ ਦੋਸਤੋ ਇਹ ਇੱਕ ਛੋਟਾ ਜਿਹਾ ਚੈਪਟਰ ਸੀ ਆਈ ਹੋਪ ਕਿ ਤੁਹਾਨੂੰ ਚੰਗਾ ਲੱਗਿਆ ਹੋਏਗਾ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਨਾਲ ਦਿੱਤੇ ਬੈਲ ਦੇ ਆਈਕਨ ਨੂੰ ਵੀ ਐਕਟੀਵੇਟ ਕਰ ਲੈਣਾ ਕਹਿੰਦਾ ਮਤਲਬ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਦਾ ਆਈਕਨ ਹੋਊਗਾ ਬੈਲ ਦੇ ਆਈਕਨ ਨੂੰ ਐਕਟੀਵੇਟ ਕਰ ਲਓ ਉਹਦਾ ਫਾਇਦਾ ਇਹ ਹੋਊਗਾ ਕਿ ਇਸ ਤੋਂ ਬਾਅਦ ਕੋਈ ਵੀ ਨਵੀਂ ਵੀਡੀਓ ਅਪਲੋਡ ਕਰਾਂਗੇ ਤਾਂ ਉਹਦੀ ਜਾਣਕਾਰੀ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੂਗੀ ਤਾਂ ਦੋਸਤੋ ਇਹ ਇੱਕ ਛੋਟਾ ਚੈਪਟਰ ਬਾਕੀ ਮਿਲਦੇ ਆਪਾਂ ਬਹੁਤ ਜਲਦ ਕੁਛ ਨਵੀਂ ਵੀਡੀਓ ਦੇ ਨਾਲ ਤਦ ਤੱਕ ਦੇ ਲਈ ਟੇਕ ਕੇਅਰ।